खबर माछीवाड़ा तो। माछीवाड़ा गैंगरेप मामले च आया नवा मोड़। पिंड वासियां ने गिरफ्तार किए नौजवानों के हक च नितर के किए कुछ अहम खुलासे। तुहानूं दस दईए कि पिछले दिन ही एक गैंगरेप होया सी, जिस तो बाद एक लड़की की मौत होने का मामला सामने आया सी, जिसका संज्ञान लेंदे हुए महिला कमीशन वालों रिपोर्ट तलब की गई सी और दोषियों भी गिरफ्तार किया गया है। लेकिन दोषियों गिरफ्तार करन तो बाद पिंड वासी आए दोषियों के हक विच। पिंड वासियों का कहना है कि इस मामले की निरपक्ष तौर पर जांच की जानी चाहिए है। पिंड वासियों ने यह भी दसिया कि जो कुछ दिखाया जा रहा है वह नहीं होया है, इस विच कुछ लोगों नाल धक्का किया जा रहा है। और जे लड़की धिर की गल करिए लड़की धिर ने अपनी गल सामने रखी है। हुण देखना यह है कि इस मामले की पुलिस वालों किस तरह की निरपक्ष तौर पर जांच की जाती है, यह आने वाला समा ही दसेगा। लेकिन पिंड के लोगों ने गिरफ्तार किए लड़कियों खिलाफ मोर्चा खोल दिता है। देखते हैं की है यह पूरा मामला। गुरजंड सिंह पढ़ना बहुत धक्का हो रहा है, बच्चे नूं फांसी मिलनी चाहिए, मेरी बेटी ने मार दी है। कि होया की सी उधर बापू जी? बापू जी उधर होया की सी? इत्थे चारा लैन गई सी, उधर कोई नशीली दवाई पिया कुड़ी जिहदे मौत 5 मिंट दी खाती है। ਉਹ ਕਹਿੰਦੇ ਆ ਵੀ ਪਰਿਵਾਰ ਵਾਲੇ ਨੇ ਕੁੱਟਿਆ ਤੇ ਉਹਨਾਂ ਨੇ ਦਵਾਈ ਪਿਲਾਈ। ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ। ਤੁਸੀਂ ਕੋਈ ਪਰਿਵਾਰ ਵਾਲੇ ਕੁੱਟਿਆ ਮਾਰਿਆ ਵੀ ਕੁੜੀ ਨੂੰ? ਕੋਈ ਉਹ ਕਹਿੰਦੇ ਫੋਨ ਫੜਿਆ ਗਿਆ ਸੀ, ਬੇਟੀ ਨੂੰ ਕੌਣ ਮਾਰ ਸਕਦਾ? ਤੁਸੀਂ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਰਕਾਰ ਨੂੰ ਕਹਿੰਦੇ ਮੈਨੂੰ ਫਾਂਸੀ ਹੋਣੀ ਚਾਹੀਦੀ ਹੈ, ਜੇਕਰ ਮੇਰੀ ਬੇਟੀ ਦੀ ਜਾਨ ਨਿਕਲੀ ਤੜਫੜਾ ਕੇ ਹੀ ਮਰ ਜਾਣ। ਤੁਹਾਡਾ ਪਿੰਡ ਕਿਹੜਾ? ਤੁਹਾਡਾ ਤੁਹਾਡਾ ਲੜਕੇ ਦਾ ਕੀ ਨਾਂ ਜੀ? ਕਰਿੰਦਰ ਸਿੰਘ। ਕਰਿੰਦਰ ਸਿੰਘ, ਕੀ ਉਹ ਚ ਕੀ ਹੋਇਆ ਕਿ ਗੈਂਗਰੇਪ ਚ ਸ਼ਾਮਲ ਸੀਗਾ ਜੀ? ਲੜਾਈ ਹੋਈ ਜੀ, ਲੜਾਈ ਦੇ ਵਿੱਚ ਲਾਇਆ ਜੀ। ਅੱਛਾ, ਡਾਂਚ ਇਹਨਾਂ ਨੇ ਵਿੱਚ ਰੱਖ ਲਿਆ ਗੱਲ ਚ। ਅੱਛਾ, ਕਿਸੇ ਤੇ ਘਰ ਨਹੀਂ ਗਿਆ ਕੋਈ, ਵਾਰਦਾਤ ਕੁਛ ਨੀ ਉਹਨੇ ਕੀਤੀ ਕੋਈ। ਲੜਕਾ ਗੁਰਿੰਦਰ ਸਿੰਘ ਜੀ ਉਹ ਨਜਾਇਜ਼ ਫਸਾਇਆ ਗਿਆ, ਕੋਈ ਰੇਪ ਵਿਚ ਆਇਆ ਨੀ ਸੀ, ਕਿਸੇ ਗੱਲ ਚ ਨੀ ਸੀ। ਇਹ ਸਾਡੇ ਵੱਟ ਬੰਨੇ ਦਾ ਰੋਲਾ, ਵੱਟ ਬੰਨੇ ਦੇ ਰੋਲੇ ਦੇ ਵਿੱਚ ਫਸਾਇਆ ਗਿਆ। ਉਹ ਜਿੱਦ ਮਾਰੇ ਕੱਢੀ ਉਹਨੇ ਆਪਣੀ ਜਿੱਦ ਆਪਣੀ। ਕੀ ਹੋਇਆ ਕੀ ਉਸ ਦਿਨ ਇੱਥੇ ਪਿੰਡ ਚ ਹੋਇਆ ਕੀ ਸੀਗਾ ਜੀ? ਉਸ ਦਿਨ ਲੜਾਈ ਹੋਈ ਹੈ ਜੀ। ਅੱਛਾ, ਝਗੜਾ ਹੋਇਆ, ਝਗੜੇ ਵਿੱਚ ਉਹਨੇ ਆਪਣੇ ਛਡਾਣ ਗਿਆ, ਛਡਾਣ ਕਰਕੇ ਉਸ ਨੂੰ ਫਸਾਇਆ ਗਿਆ। ਅੱਛਾ, ਉਸ ਦਿਨ ਗੈਂਗਰੇਪ ਵਾਲੀ ਵਾਰਦਾਤ ਤੇ ਹੈ ਨੀ ਸੀਗਾ ਜੀ? ਨਾ ਜੀ, ਉਹ ਨਹੀਂ ਸੀ। ਅੱਛਾ, ਤੇ ਹੁਣ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਵਾ? ਅਰੈਸਟ ਕਰ ਲਿਆ। ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ? ਅਸੀਂ ਉਸੇ ਦੇ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਸਾਫ਼ ਹੋਣਾ ਚਾਹੀਦਾ। ਅੱਛਾ, ਤੁਸੀਂ ਇਸ ਸਬੰਧੀ ਕਿਸੇ ਦਰਖਾਸਤ ਦਿੱਤੀ ਹੈ ਜੀ? ਦਰਖਾਸਤ ਨਹੀਂ ਦਿੱਤੀ ਜੀ। ਤੁਸੀਂ ਕੀ ਚਾਹੁੰਦੇ ਹੋ ਵੀ ਉਹਨੇ ਦਰਖਾਸਤ ਵੀ ਉਹਦੇ ਤੇ ਇਨਸਾਫ਼ ਹੋਣਾ ਚਾਹੀਦਾ ਵਾ, ਉਹਨੂੰ ਵੀ ਉਹ ਵਿੱਚ ਇਨਵੋਲਵਮੈਂਟ ਨਹੀਂ ਸੀ ਉਹਦੀ? ਸਿੰਘ ਜੀ, ਮੈਂ ਸਤਾਰਗੜ੍ਹ ਦਾ ਵਾਸੀ ਸਲੋਨੀ ਵਾਲਾ। ਇਹ ਜਿਸ ਟਾਈਮ ਇਹ ਵਾਰਦਾਤ ਹੋਈ ਹੈ, ਝਗੜਾ ਹੋਇਆ, ਇੱਕ ਫੋਨ ਛੋਟੇ ਜਿਹੇ ਫੋਨ ਦੀ ਗੱਲ ਤੋਂ ਹੀ ਇਹ ਝਗੜਾ ਹੋਇਆ। ਮੈਂ ਵੀ ਉਸ ਲੜਾਈ ਝਗੜੇ ਵਿੱਚ ਛਡਾਉਂਦਾ ਰਿਹਾ। ਨਹੀਂ, ਫੋਨ ਦੀ ਗੱਲ ਹੋਈ, ਲੜਾਈ ਕਿੱਦਾਂ, ਫੋਨ ਦਾ ਕਿੱਦਾਂ ਝਗੜਾ ਸ਼ੁਰੂ ਹੋਇਆ ਜੀ? ਇਹ ਫੋਨ ਬਈ ਮੁੰਡੇ ਦਾ ਬਈ ਕੁੜੀ ਵੱਲ ਆਇਆ। ਯਾਦਵਿੰਦਰ ਦੇ ਸੰਬੰਧ ਸੀ, ਲੇਕਿਨ ਦੂਜਾ ਕੀ ਨਾਂ ਇਹਦਾ? ਗੁਰਿੰਦਰ ਸਿੰਘ ਦਾ ਕੋਈ ਸੰਬੰਧ ਨਹੀਂ। ਅੱਛਾ, ਉਹ ਲੜਾਈ ਦੇ ਵਿੱਚ ਮੇਰੇ ਨਾਲ ਹੀ ਛਡਾਉਂਦਾ ਪਿਆ। ਅੱਛਾ ਅੱਛਾ, ਉਹ ਫੋਨ ਨੂੰ ਲੈ ਕੇ ਫੋਨ ਕਾਲ ਕੀਤੀ ਮੁੰਡੇ ਕੋਲ, ਉੱਥੇ ਲੜਾਈ ਸ਼ੁਰੂ ਹੋਈ? ਹਾਂ, ਉੱਥੋਂ ਉਹਨਾਂ ਦੇ ਘਰ ਦੇ ਪਹਿਲਾਂ ਉਹਨਾਂ ਦੇ ਘਰ ਛੋਟੇ ਮੁੰਡੇ ਨੂੰ ਕੁੱਟਿਆ, ਬਾਅਦ ਚੋਂ ਮੁੰਡੇ ਨੂੰ ਜਾ ਕੇ ਰਸਤੇ ਚ ਘੇਰਿਆ ਗੁਰਦੁਆਰੇ ਦੇ ਕੋਲ। ਅੱਛਾ ਜੀ, ਤੇ ਉੱਥੇ ਅਸੀਂ ਵੀ ਚਲੇ ਗਏ, ਅਸੀਂ ਬਥੇਰਾ ਸਮਝਾਇਆ ਲੇਕਿਨ ਉਹ ਨਹੀਂ ਸਮਝੇ। ਅੱਛਾ ਜੀ, ਇੱਕ ਦੂਜੇ ਦੇ ਸੱਟਾਂ ਸੁੱਟਾਂ ਵੱਜੀਆਂ ਨੇ। ਉਹ ਤੋਂ ਬਾਅਦ 15-20 ਮਿੰਟ ਜਾਂ ਅੱਧਾ ਘੰਟੇ ਦੇ ਵਿੱਚ ਹੀ ਰੇਪ ਹੋ ਗਿਆ। ਅੱਧੇ ਘੰਟੇ ਦੇ ਵਿੱਚ ਕੁੜੀ ਨੂੰ ਦਵਾਈ ਦਿੱਤੀ ਗਈ ਹੈ। ਕਿੱਧਰ ਦਾ ਇਨਸਾਫ਼ ਹੈ? ਇਹ ਕਿੱਧਰ ਦੀ ਸਹੀ ਗੱਲ ਹੈ? ਨਹੀਂ, ਕੁੜੀ ਨੂੰ ਜ਼ਹਿਰ ਮੁੰਡਿਆਂ ਨਹੀਂ ਪਿਲਾਈ? ਇਹਨਾਂ ਮੁੰਡਿਆਂ ਨਹੀਂ ਪਿਲਾਈ? ਤੇ ਕੁੜੀ ਜ਼ਹਿਰ ਕਿੱਦਾਂ ਖਾਧੀ? ਉਹਨਾਂ ਦੇ ਘਰਦਿਆਂ ਪਿਲਾਈ। ਅੱਛਾ, ਉਹਨਾਂ ਦੇ ਘਰਦਿਆਂ ਹੀ ਪਿਲਾਈ, ਕਿਸੇ ਹੋਰ ਨੇ ਨਹੀਂ, ਬਾਹਰਲੇ ਬੰਦੇ ਨਹੀਂ ਪਿਲਾਈ। ਜੋ ਕੁੜੀ ਦੇ ਸੱਟਾਂ ਨਿਸ਼ਾਨ ਨੇ ਉਹ ਕਿੱਦਾਂ ਆਈ ਫਿਰ? ਉਹ ਸੱਟਾਂ ਨੂੰ ਉਹਨਾਂ ਨੇ ਮਾਰੀਆਂ ਖੁਦ, ਕੁੜੀ ਦੇ ਭਾਈਆਂ ਦੇ ਮਾਂ ਨੇ। ਅੱਛਾ, ਹੋਰ ਕਿਸੇ ਨੀ ਮਾਰੀ? ਤੁਸੀਂ ਕੀ ਚਾਹੁੰਦੇ ਹੋ ਪਿੰਡ ਵਾਲੇ ਸਾਰੇ ਕੀ ਚਾਹੁੰਦੇ? ਅਸੀਂ ਪਿੰਡ ਵਾਲੇ ਚਾਹੁੰਦੇ ਹਾਂ ਵੀ ਜਿਹੜੀ ਗੁਰਿੰਦਰ ਸਿੰਘ ਨਾਲ ਜ਼ਿਆਦਾ ਮਾਰੀ ਗੁਰਿੰਦਰ ਸਿੰਘ ਨਾਲ ਹੋਈ ਹੈ, ਜਿਹੜਾ ਮੁੰਡਾ ਉਹਦੇ ਨਾਲ ਸਹੀ ਸੀ, ਉਹ ਨਾਲ ਦੇ ਹੋ ਜਾਂਦੀ, ਸਾਨੂੰ ਕੋਈ ਦੁੱਖ ਨਹੀਂ ਸੀ। ਜੀ, ਗੁਰਿੰਦਰ ਸਿੰਘ ਨਾਲ ਬਹੁਤ ਮਾਰੀ ਹੋਈ ਹੈ, ਜਿਹੜਾ ਕਿ ਮੁੰਡਾ ਇਸ ਟਾਈਮ ਪੜ੍ਹਦਾ ਜਾਂ ਲਿਖਾਈ ਕਰਦਾ,
ਜਾਂ ਆਪਣੀ ਦਿਹਾੜੀ ਦੱਪਾ ਕਰਕੇ ਆਪਣੀ ਪੜ੍ਹਾਈ ਪੂਰੀ ਕਰ ਰਿਹਾ ਸੀ। ਹੁਣ ਲੋਕਾਂ ਦੇ ਕਹਿਣ ਤੇ ਇਹਨਾਂ ਨੇ ਮਤਲਬ ਉਹਦੀ ਜ਼ਿੰਦਗੀ ਨੂੰ ਖਤਮ ਕਰਨ ਵਾਸਤੇ ਉਹਦਾ ਨਾਂ ਲਗਾਇਆ ਗਿਆ। ਵਿਰਿੰਦਰ ਸਿੰਘ ਕਿਹੜੀ ਕਲਾਸ ਪੜ੍ਹਦਾ ਸੀ? ਉਹਨੇ ਬੀ ਏ ਕੀਤੀ ਹੈ। ਬੀ ਏ ਕਰਕੇ ਉਹਨੇ ਪੁਲਿਸ ਦੇ ਪੇਪਰ ਦਿੱਤੇ ਹੋਏ। ਤੁਹਾਨੂੰ ਲੱਗਦਾ ਉਹਦਾ ਫਿਊਚਰ ਖਰਾਬ ਕਰਤਾ? ਹਾਂ, ਉਹਦਾ ਫਿਊਚਰ ਖਰਾਬ ਕਰਤਾ ਇਹਨਾਂ ਨੇ। ਤੁਸੀਂ ਪਿੰਡ ਵਾਸੀ ਕੀ ਹੁਣ ਸਰਕਾਰ ਦੇ ਪ੍ਰਸ਼ਾਸਨ ਤੋਂ ਕੀ ਚਾਹੁੰਦੇ? ਅਸੀਂ ਇਹ ਚਾਹੁੰਦੇ ਹਾਂ ਕਿ ਗੁਰਿੰਦਰ ਨੂੰ ਬਿਲਕੁਲ ਇਨਸਾਫ ਮਿਲਣਾ ਚਾਹੀਦਾ। ਉਹਦਾ ਕੋਈ ਵੀ ਭੋਰਾ ਭਰੀ ਵੀ ਮਤਲਬ ਉਹਦਾ ਕਸੂਰ ਨਹੀਂ ਹੈਗਾ, ਉਹਦੇ ਇਸ ਮਾਮਲੇ ਚ ਨਹੀਂ ਹੈਗਾ। ਹਾਂਜੀ, ਬਿਲਕੁਲ ਨਹੀਂ ਹੈਗਾ। ਹਾਂਜੀ, ਸਤਾਵਗੜ੍ਹ ਦੇ ਅਸੀਂ ਰਹਿਣ ਵਾਲੇ ਆ। ਹਾਂਜੀ, ਯਾਦਵਿੰਦਰ ਮੇਰੇ ਬੇਟੇ ਦਾ ਨਾਮ, ਸੁਖਵਿੰਦਰ ਕੌਰ ਮੇਰਾ ਨਾਮ ਆ। ਇੱਕ ਮੇਰਾ ਕਾਸ਼ਦੀਪ ਆ ਸਰ। ਇਹਨਾਂ ਨਾਲ ਦੋ ਇੱਕ ਫੋਨ ਕਾਲ ਤੇ ਯਾਦਵਿੰਦਰ ਦੀ ਗੱਲ ਹੋਈ ਆ। ਉੱਥੇ ਸਾਡੇ ਮੁੰਡਿਆਂ ਨੂੰ ਵੱਢਣ ਟੁੱਕਣ ਤੱਕ ਆ ਗਏ। ਕਹਿੰਦੇ ਅਸੀਂ ਮੁੰਡਾ ਵੱਢ ਦੇਣਾ ਵੱਢ ਦੇਣਾ। ਅਸੀਂ ਕਿਹਾ ਤੁਸੀਂ ਸਾਡੇ ਨਾਲ ਬੈਠ ਕੇ ਗੱਲ ਕਰ ਲੋ, ਜਿਹੜੀ ਵੀ ਸਾਡੇ ਬੱਚੇ ਤੋਂ ਗਲਤੀ ਹੋਈ ਆ। ਉਹਨਾਂ ਨੇ ਸਾਡੇ ਮੁੰਡੇ ਨੂੰ ਪਕਾ ਖਾਂਦਿਆਂ ਘੇਰ ਲਿਆ ਗੁਰਦੁਆਰੇ ਦੇ ਕੋਲ। ਉੱਥੇ ਸਾਡੀ ਲੜਾਈ ਹੋਈ ਆ, ਹੋਰ ਕੁਛ ਵੀ ਨੀ ਹੋਇਆ। ਗੁਰਿੰਦਰ ਸਿੰਘ ਜਿਹੜਾ ਉਹ ਸਾਨੂੰ ਛਡਵਾਉਂਦਾ ਸੀਗਾ, ਸਾਡਾ ਭਤੀਜਾ ਹੈ ਉਹ। ਫਿਰ ਜਿਹੜੇ ਗੈਂਗਰੇਪ ਹੋਇਆ, ਕਹਿੰਦੇ ਵਿੱਚ ਖੇਤਾਂ ਚ ਗੈਂਗਰੇਪ ਕੀਤਾ, ਕੁਛ ਵੀ ਨੀ ਹੋਇਆ। ਅੱਛਾ, ਸਿਰਫ ਸਾਡੀ ਲੜਾਈ ਹੋਈ ਆ, ਹੋਰ ਕੁਛ ਨਾ। ਅਸੀਂ ਕੁੜੀ ਨੂੰ ਦਵਾਈ ਦਿੱਤੀ ਆ, ਨਾ ਕੁਛ ਹੋਰ ਕੀਤਾ ਅਸੀਂ। ਫਿਰ ਜਿਹੜੀ ਦਵਾਈ ਪੀਤੀ ਉਹਨੇ ਆਪ ਪੀਤੀ ਕਿਦਾਂ? ਹਾਂਜੀ, ਉਹਨਾਂ ਦੇ ਘਰਦਿਆਂ ਨੇ ਦਿੱਤੀ ਆ। ਉਹਨਾਂ ਦੇ ਦੋ ਭਾਈ ਆ ਤੇ ਇੱਕ ਉਹਨਾਂ ਦੀ ਮੰਮੀ ਨੇ ਦਵਾਈ ਦਿੱਤੀ। ਜਿਹੜੀ ਕੁੱਟਮਾਰ ਹੋਈ ਆ ਜੀ? ਹਾਂਜੀ, ਉਹਨਾਂ ਨੇ ਸਾਰਾ ਕੁਛ ਉਹਨਾਂ ਨੇ ਕੀਤਾ ਹੈ। ਤੁਸੀਂ ਕੀ ਚਾਹੁੰਦੇ ਕਿ ਸਰਕਾਰ ਤੋਂ? ਹੁੰਦੀ ਸਰ ਅਸੀਂ ਇਹ ਚਾਹੁੰਦੇ, ਸਾਡੇ ਤਿੰਨੇ ਬੱਚੇ ਬੇਕਸੂਰ ਆ। ਇੱਕ ਫੋਨ ਕਾਲ ਦੀ ਇਹਨਾਂ ਨੇ ਰੇਪ ਕੇਸ ਬਣਾਇਆ ਹੋਇਆ ਸਾਡੇ ਤੇ। ਉੱਥੇ ਕੋਈ ਰੇਪ ਕੇਸ ਦਾ ਕੋਈ ਚਸ਼ਮਦੀਦ ਗਵਾਹ ਹੈਗਾ? ਕੁਛ ਵੀ ਨੀ ਹੈਗਾ, ਸਾਰਾ ਪਿੰਡ ਤੁਹਾਡੇ ਸਾਹਮਣੇ ਖੜਾ ਹੈ। ਇਹਨਾਂ ਨੂੰ ਪੁੱਛ ਲੋ। ਮਾਛੀਵਾੜਾ ਬਲਾਕ ਵਿੱਚ ਪੈਂਦਾ ਪਿੰਡ ਸਤਾਵਗੜ੍ਹ, ਜੋ ਕਿ ਅੱਜ ਕੱਲ ਪੂਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇੱਥੇ ਇੱਕ ਲੜਕੀ ਨਾਲ ਖੇਤਾਂ ਵਿੱਚ ਗੈਂਗਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉਸ ਦੇ ਵਿੱਚ ਮਾਛੀਵਾੜਾ ਪੁਲਿਸ ਵੱਲੋਂ ਪਰਚਾ ਦਰਜ ਕਰ, ਲੜਕੀ ਦੇ ਮਾਤਾ ਦੇ ਬਿਆਨ ਦੇ ਆਧਾਰ ਤੇ ਪਰਚਾ ਦਰਜ ਕਰ ਤਿੰਨ ਨੌਜਵਾਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਉਹਨਾਂ ਨੂੰ ਗ੍ਰਿਫ਼ਤਾਰ ਵੀ ਕਰ ਲਿਆ ਗਿਆ। ਪਰ ਹੁਣ ਇਸ ਮਾਮਲੇ ਵਿਚ ਗੈਂਗਰੇਪ ਮਾਮਲਾ ਜੋ ਹੈ, ਇਸ ਟਾਈਮ ਜਿਹੜਾ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ, ਪੂਰਾ ਪੰਜਾਬ ਦੇ ਵਿਚ ਇਸ ਗੱਲ ਦੀ ਚਰਚਾ ਛੜੀ ਵੀ ਨਾ, ਗੈਂਗਰੇਪ ਹੋਏ ਲੜਕੀ ਨਾਲ ਮਾੜਾ ਗੱਲ ਹੋਈ ਹੈ ਬਹੁਤ। ਪਰ ਇਸ ਮਾਮਲੇ ਚ ਹੁਣ ਨਵਾਂ ਮੋੜ ਜਦੋਂ ਆਇਆ, ਜਦੋਂ ਲੜਕੀ ਪਿੰਡ ਸਤਾਵਗੜ੍ਹ ਦੇ ਇੱਕ ਬਹੁਤ ਪਿੰਡ ਵਿਚ ਜਿਹੜੇ ਜ਼ਿਆਦਾਤਰ ਲੋਕਾਂ ਨੇ ਇੱਕ ਵੱਡਾ ਇਕੱਠ ਕਰਕੇ ਇੱਥੇ ਮੀਡੀਆ ਨੂੰ ਦਸਿਆ ਵੀ ਇਸ ਮਾਮਲੇ ਵਿਚ ਕੋਈ ਸਚਾਈ ਨਹੀਂ ਹੈ, ਇਹ ਗੈਂਗਰੇਪ ਨਹੀਂ ਹੋਇਆ ਹੈਗਾ, ਇਹ ਨਵਾਂ ਮੋੜ ਆ ਗਿਆ ਇਸ ਮਾਮਲੇ ਚ। ਇਸ ਸਬੰਧੀ ਲੜਕੀ ਦੇ ਲੜਕੇ ਜਿਹੜੇ ਗ੍ਰਿਫ਼ਤਾਰ ਹੋਇਆ ਵਾ ਉਹਦੇ ਮਾਤਾ ਪਿਤਾ ਵੀ ਸਾਹਮਣੇ ਆਏ ਨੇ ਵੀ ਉਸ ਤੇ ਲੜਕਾ ਗੈਂਗਰੇਪ ਵਾਲੀ ਥਾਂ ਤੇ ਮੌਜੂਦ ਨਹੀਂ ਸੀਗਾ, ਇਹ ਇੱਕ ਮਨਘੜਤ ਗੱਲ ਬਣਾਈ ਗਈ ਆ। ਤੇ ਅਸੀਂ ਇਸ ਬਾਰੇ ਪਿੰਡ ਸਤਾਵਗੜ੍ਹ ਪਹੁੰਚੇ ਆ, ਪਿੰਡ ਵਾਸੀ ਨਾਲ ਗੱਲ ਕੀਤੀ ਆ, ਮਾਂ ਪਿਓ ਨਾਲ ਗੱਲ ਕੀਤੀ ਆ, ਜੋ ਤੁਹਾਡੇ ਨਾਲ ਅਸੀਂ ਉਸ ਵਿਚ ਕੀ ਆਪਣਾ ਪੱਖ ਰੱਖਣਾ ਚਾਹੁੰਦੇ ਆ ਉਹ ਅਸੀਂ ਚੈਨਲ ਦੇ ਥਰੂ ਤੁਹਾਨੂੰ ਦੱਸਣਾ ਚਾਹੁੰਦੇ ਆ। ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਇਹ ਖਾਸ ਰਿਪੋਰਟ। ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ, ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ, ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ ਕਬਜ਼ ਹਰ ਚੂਰਨ। ਕਬਜ਼ ਹਰ ਚੂਰਨ ਨੂੰ ਅਪਣਾਓ ਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9478484087। ਨੰਬਰ ਇੱਕ ਵਾਰ ਫਿਰ ਤੁਸੀਂ ਨੋਟ ਕਰ ਸਕਦੇ ਹੋ 9478484087।